द हरप्रीत सिंह शो दे अज दे इस एपीसोड विच आप सब दा करदा हां हार्दिक स्वागत। तुहाडा साडा साथ होया करदा है मंडे टू फ्राइडे सवेरे 7 तों लैके 8 बजे तक, मंडे टू थर्सडे रात नूं 10 तों लैके 11 बजे तक, अते सैटरडे नूं दो वारी सांझ पाउने आ दुपहर 2 तों लैके 3 बजे तक अते रात 8 तों लैके 9 बजे तक। सानूं बड़ा माण है कि पिछले 4 सालां तों हर रोज़ तुहाडे घरां विच आ के असीं महत्वपूर्ण विशेयां उत्ते तुहाडे नाल सांझ पा रहे हां, होवे भावें पॉलिटिक्स, इकनोमिक्स, स्पोर्ट्स, लाइफस्टाइल, हैल्थ इशूज़ या फिर स्पिरिचुअलिटी। हर रोज़ इन इशूज़ उत्ते तुहाडे नाल गलबात की जाती है। अज असी इतिहास के पन्नियां चों फरोलांगे एक ऐसी शख्सियत नूं जिन्हां दी कि बहुत वड्डी देन है पंजाब नूं, डॉक्टर एम एस रंधावा। इन्हां दे संबंध में साडे नाल सांझ पाणगे जयतेग सिंह अनंत जी, जिहड़े कि एक नामवर लेखक हैं। आओ कुछ जानकारी लैने। जी हाँ जी, वेलकम टू द प्रोग्राम। धन्यवाद। सत श्री अकाल जी। डॉक्टर एम एस रंधावा एक नामवर एग्रीकल्चरिस्ट, वो शख्सियत जिन्होंने कि पंजाबी माँ बोली नूं बहुत वड्डी देन दित्ती। वो शख्सियत के पार्टीशन तो बाद उन्होंने वसेबे में बहुत वड्डा अपना योगदान पाया अते होर बहुत सारा उन्होंने काम किया। सो अज सानू उन्होंने संबंध में दसो जी विस्तार में, तुहाडी बड़ी नज़दीकी उन्होंने संबंध रहे हैगे ने, की शख्सियत सी उन्होंने ते की उन्होंने ड्राइव करता सी जो कुछ करते हैगे सी। डॉक्टर एम एस रंधावा भी एक कौमांतरी प्रतिभा का लेखक सी। बिफोर पार्टीशन साढ़े सिखा दे विच पंजाबियों टामे ना गिने जाते हैं जोड़े आई सी एस ऑफिसर सन जी, बड़ा इंटेलीजेंट से वो आई सी एस ऑफिसर सी जी, जिदा जन्म जोड़ा सी 2 फरवरी 1919 नू जीरे दे विच भाई शेर सिंह जिहड़े ने उन्हां दे फादर दा नाम सी, ते माता जिहड़ी सी बचिंत कौर दी कुखों वो जीरे च पैदा होया। वैसे उन्हां दा अपना नेटिव पिंड बोदलां जिला लुधियाना दे विच। अच्छा जी। उन्हां दी जिहड़ी मुढ़ली जिहड़ी विद्या सी वो 1924 दे विच मुकतसर तों खालसा हाई स्कूल च उन्हां ने मैट्रिकुलेशन दा इम्तिहान कीता जी। फिर उस तों मगरों उन्हां ने 1926, 1928, 1929 एफ एस सी दे विच लाहौर एफ सी कॉलेज दे विचों, फिर बी एस सी ऑनर्स, फिर एम एस सी ऑनर्स उन्होंने उत्थे की। 1934 दे विच वो आई सी एस दे विच सिलेक्ट हुए। अच्छा जी। और उस वक्त उन्हां दे जिहड़े कंटेम्परेरी सन समकाली वो सरदार कपूर सिंह आई सी एस सन, वो भी सन। ये जिहड़े सन डॉक्टर एम एस रंधावा, इन्हां ने जदों आई सी एस बने इन्हां ने बहुता जिहड़ा सी इन्हां दा सहारनपुर, बरेली, इधर जिहड़े ने फैज़ाबाद, अल्मोड़ा, इलाहाबाद, आगरा जी, इन्हां थावां ते ये उच्च अहुदियां ते डिप्टी कमिश्नर दे अहुदे ते रहे ने जी। 1947 दे विच ये जदों हिंदुस्तान दी पार्टीशन हुई सी ये दिल्ली दा डिप्टी कमिश्नर सी। ओके। ये जदों डिप्टी कमिश्नर सी पहलां जिहड़ी दी स्कूलिंग सी इहदा जिहड़ा स्वरूप सी ओह सिक्खी दे विच ही सी, दस्तार धारी सी जी, मगर बाद विच जदों ये बाहर गया ते ये केसां तों हो गया जी। मगर जिहड़े साडे जिहड़े पंजाबी मां बोली दे जिहड़े साडे दुश्मन मैं लफ्ज़ वरत रहे हां ਉਹ ਇਹਦੇ ਬਾਰੇ ਇਹ ਕਹਿ ਦਿੰਦੇ ਸਨ ਕਿ ਐਮ ਐਸ ਰੰਧਾਵੇ ਦੇ ਤਾਂ ਅੰਦਰ ਵਾਲ ਉੱਗੇ ਹੋਏ ਨੇ, ਕਿਉਂਕਿ ਇਹ ਜਿਹੜੀ ਵੀ ਗੱਲ ਕਰਦਾ ਉਹ ਸਿੱਖਾਂ ਦੀ ਗੱਲ ਕਰਦਾ, ਇਹ ਸਿੱਖਾਂ ਦੀ ਇੱਕ ਬੁਲੰਦ ਆਵਾਜ਼ ਹੈ। ਇਹ ਕਿ ਜਦੋਂ 1947 ਦੀ ਦੇਸ਼ ਦੀ ਵੰਡ ਹੋਈ ਸੀ ਜੀ, ਇਹਨੇ ਉਸ ਵਕਤ ਪੰਜਾਬੀਆਂ ਦੀ ਬੜੀ ਬਾਂਹ ਫੜੀ, ਮੁੜ ਵਸਾਊ ਜਿਹੜਾ ਸੀ ਕਾਰਜ ਇਹਨੇ ਨਹੀਂ ਕੀਤਾ। ਡਾਕਟਰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਮੈਰੋਲੀ ਦੇ ਵਿੱਚ ਉਹਨੂੰ ਥਾਂ ਦਿੱਤੀ ਕਿ ਤੂੰ ਹੁਣ ਇੱਥੇ ਆ ਕੇ ਆਪਣਾ ਕਰ ਲੈ। ਹੌਜ਼ ਖਾਸ ਦੇ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਅਤੇ ਜਿਹੜਾ ਸੀ ਕਰਤਾਰ ਸਿੰਘ ਦੁੱਗਲ ਵਰਗਿਆਂ ਨੂੰ ਇਹਨਾਂ ਨੇ ਥਾਂ ਦਿੱਤੀ, ਹੋਰ ਬੜਿਆਂ ਨੂੰ ਇਹਨਾਂ ਨੇ ਬਹੁਤ ਕੀਤਾ। ਇਹਦਾ ਸਭ ਤੋਂ ਵੱਡਾ ਜਿਹੜਾ ਕਾਰਜ ਸੀ ਉਹਦਾ ਸੀ ਕਿ ਪੰਜਾਬੀ ਨੂੰ ਦੀ ਉਹਦੀ ਡਿਵੈਲਪਮੈਂਟ ਕੀਤੀ ਜਾਏ, ਪੰਜਾਬੀ ਦਾ ਵਿਕਾਸ ਕੀਤਾ ਜਾਏ ਘਰ ਘਰ ਵਿੱਚ, ਭਾਵੇਂ ਉਹ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਪੰਜਾਬੀ 'ਚ ਗੱਲ ਕਰਕੇ ਰਾਜ਼ੀ ਸੀ। ਔਰ ਉਸ ਵਕਤ ਇਹਨਾਂ ਨੂੰ ਕੋਈ ਮਿਲਣ ਆਏ
ਕਿ ਵੀ ਅਸੀਂ ਇੱਥੇ ਇੱਕ ਪੰਜਾਬੀ ਦੀ ਲਾਇਬ੍ਰੇਰੀ ਖੋਲ੍ਹਣੀ ਹੈ ਅਤੇ ਤੁਸੀਂ ਸਾਡੀ ਨਾ ਕੋਈ ਡਿਪਟੀ ਕਮਿਸ਼ਨਰ ਸਾਡੀ ਮਾਇਕ ਮਦਦ ਕਰੋ। ਯਾਦਾਸ਼ਤ ਇਹਨਾਂ ਦੀ ਬਹੁਤ ਜ਼ਿਆਦਾ ਸੀ। ਇਹਨਾਂ ਨੇ ਆਪਣੇ ਜਿਹੜਾ ਸੀ PA ਉਹਦੀ ਡਿਊਟੀ ਲਾਈ ਕਿ ਕਰੋਲ ਬਾਗ ਦੇ ਵਿੱਚ ਮਕਾਨ ਨੰਬਰ ਫਲਾਣਾ ਉਹ ਬੰਦਾ ਉੱਥੇ ਜਿਹੜਾ ਵੀ ਰਹਿੰਦਾ ਇਸ ਨਾਂ ਦਾ ਉਹਨੂੰ ਲੈ ਕੇ ਆਓ ਜੀ। ਉਹ ਬੰਦੇ ਨੂੰ ਲੈ ਕੇ ਆਏ, ਉਹ ਬੰਦਾ ਬੜਾ ਹੈਰਾਨ ਕਿ ਵੀ ਮੈਨੂੰ ਇੱਕ DC ਬੁਲਾ ਰਿਹਾ। DC ਦੀ ਬੜੀ ਬੋਕਤ ਸੀ ਵਕਤ। ਉਹ ਉਹਨੂੰ ਜਦੋਂ ਉਹਦੇ ਪੇਸ਼ ਕੀਤਾ ਤਾਂ ਰੰਧਾਵਾ ਸਾਹਿਬ ਨੇ ਇੱਕੋ ਹੀ ਗੱਲ ਕੀਤੀ ਕਿ ਤੂੰ ਹੁਣ ਕਿੰਨੇ ਕੁ ਲੋਕਾਂ ਦੇ ਪੈਸੇ ਮਾਰ ਰਿਹਾ। ਉਹ ਕਹਿੰਦੇ ਜੀ ਮੈਂ ਤਾਂ ਕਦੇ ਵੀ ਕਿਸੇ ਦੇ ਪੈਸੇ ਨਹੀਂ ਮਾਰੇ। ਕਹਿੰਦੇ ਮੈਂ ਤੇਰੇ ਸਾਹਮਣੇ ਹਾਂ, ਤੂੰ ਮੇਰੇ ਪੈਸੇ ਮਾਰੇ ਹੋਏ ਨੇ। ਉਹ ਕਹਿੰਦੇ ਜੀ ਇਹ ਕਿਵੇਂ ਹੋ ਸਕਦਾ ਜੀ। ਕਹਿੰਦਾ ਜਦੋਂ ਮੈਂ ICS ਬਣਨ ਬਾਹਰ ਗਿਆ ਸਾਂ, ਜਦੋਂ ਮੈਂ ਕੋਚਿੰਗ ਕਰਨੀ ਸੀ, ਮੈਂ ਤੇਰਾ ਮਕਾਨ 2 ਮਹੀਨੇ ਦੇ ਲਈ ਐਡਵਾਂਸ ਪੈਸੇ ਦਿੱਤੇ ਸਨ, ਨਾ ਤੂੰ ਮੇਰੇ ਪੈਸੇ ਮੋੜੇ ਅਤੇ ਨਾ ਹੀ ਤੂੰ ਮੇਰਾ ਮੈਨੂੰ ਥਾਂ ਦਿੱਤੀ। ਕਹਿੰਦਾ ਹੁਣ ਮੈਂ ਇਸ ਸ਼ਹਿਰ ਦਾ ਮੈਂ ਮਾਲਕ ਹਾਂ, ਦੱਸ ਤੇਰੇ ਨਾਲ ਕੀ ਵਰਤਾਓ। ਉਹਦੇ ਪੈਰੀ ਪੈ ਗਿਆ ਕਿ ਮਾਫ਼ੀ ਚਾਹੁੰਦੀ ਹਾਂ ਗਲਤੀ ਹੋ ਗਈ। ਕਹਿੰਦਾ ਇੱਕੋ ਹੀ ਗੱਲ ਹੈ, ਉਹਨਾਂ ਨੂੰ ਪੁੱਛਿਆ ਮੈਂ ਰੋਲੀ ਵਾਲਿਆਂ ਨੂੰ ਤੁਹਾਨੂੰ ਲਾਇਬ੍ਰੇਰੀ ਲਈ ਕਿੰਨੇ ਪੈਸੇ ਚਾਹੀਦੇ। ਉਹ ਕਹਿੰਦੇ ਸਿਰਫ ਇੰਨੇ ਪੈਸੇ। ਉਹਨਾਂ ਨੇ ਕਿਹਾ ਇਹਨਾਂ ਨੂੰ ਇੰਨੇ ਪੈਸੇ ਦੇ ਦਿਓ ਅਤੇ ਤੁਹਾਡੀ ਛੁੱਟੀ ਹੈ ਅਤੇ ਭਵਿੱਖ 'ਚ। ਉਹ ਇਹੋ ਜਿਹੇ ਕਿਰਦਾਰ ਦਾ ਬੰਦਾ ਸੀ ਰਾਈਟ, ਅਤੇ ਉਹਨੇ ਬੇਤਹਾਲ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਜਿਹੜੇ 2 ਕੌਮਾਂਤਰੀ ਅਵਾਰਡ ਲਏ ਨੇ ਆਰਟ ਦੇ ਵਿੱਚ, ਉਹ ਪੰਜਾਬ ਦੇ ਕਲਾਕਾਰਾਂ ਨੇ। ਰਾਈਟ, ਪਹਿਲਾ ਅਵਾਰਡ ਅਮ੍ਰਿਤਾ ਸ਼ੇਰਗਿੱਲ ਦੀ ਇੱਕ ਪੇਂਟਿੰਗ ਨੂੰ ਮਿਲਿਆ ਸੀ ਅਵਾਰਡ। ਜਿਹੜਾ ਦੂਜਾ ਅਵਾਰਡ ਸੀ ਉਹ ਅੰਮ੍ਰਿਤਸਰ ਦੇ SG ਠਾਕਰ ਸਿੰਘ ਦੀ ਇੱਕ ਪੇਂਟਿੰਗ ਸੀ, ਆਫਟਰ ਬਾਥ। ਇੱਕ ਔਰਤ ਜਿਹੜੀ ਬਿਲਕੁਲ ਪਿੱਛੋਂ ਭਿੱਜੀ ਗਿੱਲੀ ਹੈ, ਉਹਦੀ ਜਿਹੜੀ ਹੈ ਧੋਤੀ ਸਾੜੀ, ਉਹਦੇ ਵਿੱਚ ਅਵਾਰਡ ਮਿਲਿਆ ਸੀ ਜੀ। ਉਸ ਤੋਂ ਇਹ ਅਵਾਰਡ ਉਹਨਾਂ ਨੇ ਇੰਟਰਨੈਸ਼ਨਲ ਪੰਜਾਬ ਵਿੱਚ ਜੇਕਰ ਕਲਾ ਨੂੰ ਪੁਰ ਸੁਰਜੀਤ ਕੀਤਾ ਹੈ ਉਹ ਡਾਕਟਰ ਰੰਧਾਵਾ ਨੇ। ਚਾਹੇ ਉਹ ਸ਼ੋਭਾ ਸਿੰਘ ਸੀ, ਚਾਹੇ ਉਹ ਠਾਕਰ ਸਿੰਘ ਸੀ, ਕਿਰਪਾਲ ਸਿੰਘ ਸੀ, ਇਹਨਾਂ ਨੂੰ ਇੰਨਾ ਕੰਮ ਦਿੱਤਾ। ਉਹ ਇਹ ਚਾਹੁੰਦਾ ਸੀ ਕਿ ਜੇਕਰ ਇੱਕ ਬਿਲਡਿੰਗ ਦੇ ਵਿੱਚ ਅਸੀਂ ਲੱਖਾਂ ਕਰੋੜਾਂ ਰੁਪਈਆ ਬਿਲਡਿੰਗ ਉਸਾਰਨ ਦੀ ਲਈ ਲਾ ਦਿੰਦੇ ਹਾਂ ਅਤੇ ਉਹਦੀ ਡੈਕੋਰੇਸ਼ਨ ਦੇ ਲਈ ਹੈ, ਉਹਦੀ ਸਜਾਵਟ ਦੇ ਲਈ ਵੀ ਕੁਛ ਨਹੀਂ ਕੰਮ। ਬਹੁਤ ਖੂਬ। ਹੋਰ ਉਹਨਾਂ ਦੀ ਸ਼ਖਸੀਅਤ 'ਚੋਂ ਕੀ ਕੁਝ ਜਾਣਕਾਰੀ ਅਸੀਂ ਲੈ ਸਕਦੇ ਜੀ? ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਤੁਹਾਡੇ ਤੋਂ ਇਨਫੋਰਮੇਸ਼ਨ ਲੈਣੀ ਹੈ ਜੀ। ਵੈਨਕੂਵਰ ਵਿੱਚ ਮਰੀਨ ਡਰਾਈਵ 'ਤੇ ਸਥਿਤ ਰੀਅਲ ਕੈਨੇਡੀਅਨ ਸੁਪਰ ਸਟੋਰ ਉਹ ਵਨ ਸਟਾਪ ਖਰੀਦਾਰੀ ਦਾ ਹੱਲ ਹੈ ਜਿੱਥੇ ਤੁਹਾਨੂੰ ਵੈਰਾਇਟੀ, ਵੈਲਿਊ ਅਤੇ ਹਰ ਕਿਸਮ ਦੀਆਂ ਸਾਊਥ ਏਸ਼ੀਅਨ ਸਪੈਸ਼ਲਿਟੀਜ਼ ਵਾਜਿਬ ਕੀਮਤਾਂ 'ਤੇ ਮਿਲਦੀਆਂ ਹਨ। ਸਾਫ਼ ਸੁਥਰੀਆਂ, ਹਾਈ ਕੁਆਲਿਟੀ ਤਾਜ਼ੀ ਸਬਜ਼ੀਆਂ, ਫਲ, ਬੇਕਰੀ, ਡੇਅਰੀ, ਰੈਗੂਲਰ ਅਤੇ ਭਾਰਤੀ ਗਰੋਸਰੀ ਇੱਥੇ ਉਪਲਬਧ ਹੈ। ਆਓ ਅਤੇ ਆ ਕੇ ਇੱਕੋ ਥਾਂ ਤੋਂ ਘਰ ਦੀ ਲੋੜ ਦੀ ਹਰੇਕ ਚੀਜ਼ ਲੈ ਜਾਓ। ਹੋਰ ਜਾਣਕਾਰੀ ਲਈ ਕਾਲ ਕਰੋ 604-322-3727। We cater to all your ethnic needs. Thank you for shopping at Superstore on Marine Drive. ਡਾਕਟਰ MS ਰੰਧਾਵਾ ਦੀ ਕੀ ਦੇਣ ਹੈ ਪੰਜਾਬ ਨੂੰ, ਉਸ ਸੰਬੰਧ ਵਿੱਚ ਜੈਦੇਵ ਸਿੰਘ ਅਨੰਦ ਜੀ ਸਾਡੇ ਨਾਲ ਸਾਂਝ ਪਾ ਰਹੇ ਨੇ। ਆਓ ਹੋਰ ਇਨਫੋਰਮੇਸ਼ਨ ਲੈਣੇ ਜੀ। ਸੋ ਬ੍ਰੇਕ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੇਇੰਤਿਹਾ ਪਿਆਰ ਸੀ ਪੰਜਾਬੀ ਨਾਲ, ਪੰਜਾਬੀ ਨੂੰ ਵਿਕਸਿਤ ਕਰਨ ਵਾਸਤੇ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਕੀਤਾ ਹੈ। ਕਲਾ ਵੀ ਜਿਹੜੇ ਤੁਸੀਂ ਕਿਹਾ ਉਸਨੂੰ ਵੀ ਇਹਨਾਂ ਨੇ ਬਹੁਤ ਪ੍ਰਸ਼ੰਸਾ ਕੀਤੀ ਇਸਦੀ, ਅਤੇ ਨਾਲ ਨਾਲ ਜਿਹੜੀ ਵੀ ਆਪਣੀ ਇਹਨਾਂ ਕੋਲ ਪਾਵਰ ਸੀ ਉਸਦਾ ਸਹੀ ਇਸਤੇਮਾਲ ਕਰਕੇ ਬੈਨੀਫਿਟ ਦਿੱਤੇ। ਹੋਰ ਕੀ ਕੁਝ ਇਹਨਾਂ ਦੀ ਦੇਣ ਹੈ ਜੀ? ਉਹ ਜਿੱਥੇ ਵੀ ਰਿਹਾ ਹੈ ਨਾ ਜੀ, ਪਹਿਲਾਂ ਕੰਮ ਕੀਤਾ ਜਾਂਦਾ ਸੀ ਫਾਈਲ ਬਾਅਦ ਵਿੱਚ ਬਣਦੀ ਸੀ। ਉਹ ਕੋਈ ਵੀ ਕਲਰਕੀ ਜਿਹੜੇ ਉਹ ਕੰਮ ਸੀ ਮਿਸਲਾਂ ਤਿਆਰ ਕੀਤੀਆਂ ਜਾਣ ਉਹਦੇ ਖਿਲਾਫ਼ ਸੀ। ਅੱਛਾ ਜੀ। ਉਹ ਕਹਿੰਦਾ ਨਹੀਂ ਕੰਮ। ਐਗਰੀਕਲਚਰ ਦਾ ਜਨਰਲ ਡਾਇਰੈਕਟਰ ਸੀ ਦਿੱਲੀ ਦੇ ਵਿੱਚ, ਇੱਕ ਆਜ ਤੱਕ ਆਜ ਤੱਕ ਇੱਕ ਉਹਨਾਂ ਦਾ ਮਹੀਨੇਵਾਰ ਰਸਾਲਾ ਛਪਦਾ ਸੀ। ਉਹਦੇ ਵਿੱਚ ਉਸ ਸਮੇਂ ਦਵਿੰਦਰ ਸਤਿਆਰਥੀ ਨੂੰ ਉਹਦਾ ਸੰਪਾਦਕ ਲਾ ਦਿੱਤਾ। ਉਹਦੀ ਯੋਗਤਾ ਜਿਹੜੀ ਰੱਖੀ ਸੀ ਉਹ ਪੋਸਟ ਗ੍ਰੈਜੂਏਟ ਸੀ ਜੀ। ਬੜਾ ਰੌਲਾ ਪਿਆ ਕਿ ਇੱਕ ਅਯੋਗ ਬੰਦੇ ਨੂੰ ਉਹਦਾ, ਮਗਰ ਰੰਧਾਵਾ ਸਾਹਿਬ ਟਸ ਤੋਂ ਮਸ ਨਹੀਂ ਹੋਏ। ਕਹਿੰਦਾ ਮੈਨੂੰ ਪਤਾ ਹੈ ਕਿ ਇਹ ਕਿੰਨਾ ਕੁ ਯੋਗ ਹੈ, ਕਿਉਂਕਿ ਦਵਿੰਦਰ ਸਤਿਆਰਥੀ ਉਹ ਵੀ ਇੱਕ ਕੌਮਾਂਤਰੀ ਪ੍ਰਤਿਭਾ ਦਾ ਵਿਦਵਾਨ, ਲੇਖਕ ਔਰ ਚਰਚਿਤ ਨਾਂ ਸੀ, ਜਿਹਨੇ ਮਹਾਤਮਾ ਗਾਂਧੀ ਵਰਗਿਆਂ ਨਾਲ, ਟੈਗੋਰ ਵਰਗਿਆਂ ਦੀ ਸੰਗਤ ਲਈ ਸੀ। ਉਹ ਬੰਦੇ ਨੂੰ ਉੱਥੇ ਜਿਹੜਾ 10 ਜਮਾਤਾਂ ਪਾਸ ਸੀ ਉਹਦਾ ਉਹਨੇ ਉਹਦਾ
ਸੰਪਾਦਕ ਲਾਇਆ। ਰਾਈਟ। ਚੰਡੀਗੜ੍ਹ ਦੇ ਵਿੱਚ 1966 ਦੇ ਵਿੱਚ ਚੀਫ ਕਮਿਸ਼ਨਰ ਬਣਿਆ, 66 ਤੋਂ ਲੈ ਕੇ 68 ਤੱਕ ਚੀਫ ਕਮਿਸ਼ਨਰ ਰਿਹਾ। ਚੀਫ ਕਮਿਸ਼ਨਰ ਦੇ ਦੌਰਾਨ ਜਿਹੜਾ ਚੰਡੀਗੜ੍ਹ ਦਾ ਮਿਊਜ਼ੀਅਮ ਹੈ ਉਹਦੇ ਵਕਤ ਐਸਟੈਬਲਿਸ਼ ਹੋਇਆ। ਔਰ ਇਸ ਦੇ ਨਾਲ ਹੀ ਜਿਹੜਾ ਸੀ ਇਹ ਦੂਜਾ ਹੈ ਚੰਡੀਗੜ੍ਹ ਦੇ ਰੋਜ਼ ਗਾਰਡਨ ਹੋਇਆ, ਰੌਕ ਗਾਰਡਨ ਦੀ ਜਿਹੜੀ ਡਿਵੈਲਪਮੈਂਟ ਦੇ ਵਿੱਚ ਉਹਦਾ ਬੜਾ ਵੱਡਾ ਹੱਥ ਸੀ। ਉਹ ਜਿੱਥੇ ਵੀ ਗਿਆ ਉਹ ਹਮੇਸ਼ਾ ਕੰਮ ਦੇ ਵਕਤ ਉਹਦਾ ਸੀ ਕਿ ਕੁਛ ਨਾ ਕੁਛ ਕੰਮ ਕੀਤਾ ਜਾਏ। ਔਰ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਜਿਹੜੀ ਬਿਊਟੀਫਿਕੇਸ਼ਨ ਹੈ ਔਰ ਆਰਟ ਦੀ ਪ੍ਰਮੋਸ਼ਨ ਹੈ ਡਾਕਟਰ ਰੰਧਾਵੇ। ਤੁਹਾਡਾ ਸੰਬੰਧ ਜਿਹੜਾ ਸੀ ਜੀ ਉਹ ਕਦੋਂ ਹੋਇਆ ਇਹਨਾਂ ਨਾਲ ਅਤੇ ਕੀ ਤੁਸੀਂ ਲਖਨ ਤੱਕ ਕੀ ਸੀ? ਮੇਰਾ ਸੰਬੰਧ ਇਹਨਾਂ ਨਾਲ ਜੁੜਿਆ ਸੀ 69 ਦੇ ਵਿੱਚ। ਵੈਸੇ ਉਸ ਤੋਂ ਪਹਿਲਾਂ ਜਦੋਂ ਚੰਡੀਗੜ੍ਹ ਦਾ ਚੀਫ ਕਮਿਸ਼ਨਰ ਸੀ ਮੇਰੀਆਂ ਇੱਕ ਦੋ ਮੁਲਾਕਾਤਾਂ ਇਹਨਾਂ ਨਾਲ ਸਾਡੇ ਇੱਕ ਡੈਪੂਟੇਸ਼ਨ ਦੇ ਵਿੱਚ ਹੋਈਆਂ ਸਨ, ਕਿਉਂਕਿ ਸਾਡੇ ਕਾਲਜ ਦੇ ਵਿੱਚ ਸਟ੍ਰਾਈਕ ਹੋਈ ਸੀ ਅਤੇ ਮੈਂ ਉਹ ਐਕਸ਼ਨ ਕਮੇਟੀ ਦਾ ਮੈਂਬਰ ਸਾਂ, ਡੈਪੂਟੇਸ਼ਨ 'ਚ ਮੈਨੂੰ ਜਾਣਾ। ਮਗਰ ਮੈਂ 69 ਵਿੱਚ ਆਪਣਾ ਇੱਕ ਫੋਟੋਗ੍ਰਾਫੀ ਦਾ ਵਨ ਮੈਨ ਸ਼ੋਅ ਲਾਉਣਾ ਸੀ। ਮੈਂ ਉਸ ਸਿਲਸਿਲੇ 'ਚ ਇਹਦੇ ਕੋਲ ਆਪਣਾ ਵਰਕਸ ਲੈ ਕੇ ਇਹ ਫਾਰਮ ਹਾਊਸ ਆਪਣੇ ਖਰੜ ਦੇ ਵਿੱਚ ਰਹਿੰਦਾ ਸੀ, ਮੈਂ ਉਹਨੂੰ ਦਿਖਾਉਣ ਗਿਆ, ਬੜਾ ਖੁਸ਼ ਹੋਇਆ, ਬਹੁਤ ਪ੍ਰਭਾਵਿਤ ਹੋਇਆ। ਅਤੇ ਇਹਨੇ ਮੇਰੀ ਜਿਹੜੀ ਸੀ ਮੈਂ ਇੱਕ ਆਟੋਗ੍ਰਾਫ ਮੈਂ ਇਹਨੂੰ ਕਾਪੀ ਮੈਂ ਇਹਦੇ ਅੱਗੇ ਰੱਖੀ। ਮੈਂ ਕਿਹਾ ਇਹਨੇ ਪਹਿਲਾਂ ਤਾਂ ਮੈਨੂੰ ਸੁਝਾਅ ਦਿੱਤਾ ਕਿ ਇਹ ਦਿਨ ਐਗਜੀਬਿਸ਼ਨ ਦੇ ਯੋਗ ਨੇ, ਗਰਮੀ ਹੈ, ਇਹ ਵਿੰਟਰ 'ਚ ਕੀਤੀ ਜਾਏ। ਅਤੇ ਮੈਨੂੰ ਉੱਥੇ ਲਿਖਿਆ ਜੈਤੇਗ ਸਿੰਘ ਇਜ਼ ਏ ਗਿਫਟਡ ਫੋਟੋਗ੍ਰਾਫਰ, ਮੈਨੂੰ ਉਸ ਬੰਦੇ ਨੇ ਖਿਤਾਬ ਦਿੱਤਾ। ਉਸ ਤੋਂ ਮਗਰੋਂ ਸਾਡਾ ਚੱਲ ਸੋ ਚੱਲ ਲਲਿਤ ਕਲਾ ਬਣੀ, ਉਹਦੇ 'ਚ ਮੈਨੂੰ ਐਜ ਏ ਸਪੈਸ਼ਲ ਇਨਵਾਈਟੀ ਬੁਲਾਉਂਦਾ ਸੀ। ਉਹ ਆਪਣਾ ਸਮਾਂ ਵੇਸਟ ਨਹੀਂ ਕਰਦਾ ਸੀ। ਕਈ ਵਾਰ ਅਸੀਂ ਕਈ ਮਸਲਿਆਂ 'ਤੇ ਮਿਲਣਾ, ਉਹਨੇ ਮੀਟਿੰਗ 'ਤੇ ਖਰੜ ਬੁਲਾ ਲੈਣਾ ਆਪਣੇ ਫਾਰਮ ਹਾਊਸ 'ਤੇ, ਅਤੇ ਮੀਟਿੰਗ ਦਾ ਸਮਾਂ ਇਸ ਟਾਈਮ ਨਾਲ ਨਿਸ਼ਚਿਤ ਕਰਨਾ ਕਿ ਜਦੋਂ ਇਹਦੇ ਸੈਰ ਦਾ ਟਾਈਮ ਸੀ। ਜਦੋਂ ਅੰਦਰ ਸਲਿੱਪ ਭੇਜੀ ਕਿ ਅਸੀਂ ਆ ਗਏ ਹਾਂ, ਇਹਨੇ ਉਸੇ ਵਕਤ ਨਿੱਕਰ ਪਾ ਕੇ ਹੱਥ 'ਚ ਇੱਕ ਰੂਲ ਜਿਹੜਾ ਹੁੰਦਾ ਸੀ ਉਹ ਹੱਥ 'ਚ ਫੜਿਆ ਹੁੰਦਾ ਸੀ, ਕਹਿੰਦੇ ਆ ਗਏ ਹੋ ਬਈ, ਹਾਂ ਠੀਕ ਹੈ ਚਲੋ ਕੋ ਮੀਟਿੰਗ ਸਟਾਰਟ ਕਰੀ। ਇਹਨੇ ਇੱਕ ਘੰਟਾ ਪੌਣਾ ਘੰਟਾ ਸੈਰ ਕਰਨ ਦੇ ਦੌਰਾਨ ਸਾਰੇ ਇਸ਼ੂਜ਼ ਸਾਰੇ ਵਿਸ਼ੇ, ਉਹਦੀ ਸੈਰ ਵੀ ਹੋ ਜਾਂਦੀ ਸੀ, ਸਾਡੇ ਮਸਲੇ ਵੀ ਹੱਲ ਹੋ ਜਾਂਦੇ। ਜਦੋਂ ਘਰ ਆਉਣਾ ਕਹਿੰਦਾ ਬਈ ਅੱਜ ਦੀ ਮੀਟਿੰਗ ਖਤਮ ਹੈ, ਅਤੇ ਚਲੋ ਜੋ ਕੁਛ ਵੀ ਹੈ। ਉਹ ਚੰਡੀਗੜ੍ਹ ਦੇ ਵਿੱਚ ਇਸ ਤੋਂ ਮਗਰੋਂ ਇਹ ਲੁਧਿਆਣੇ ਦੇ ਵਿੱਚ 69 ਦੇ ਵਿੱਚ ਉੱਥੇ 3-4 ਸਾਲ ਯੂਨੀਵਰਸਿਟੀ ਦੇ ਵਿੱਚ ਵਾਈਸ ਚਾਂਸਲਰ ਰਿਹਾ। ਇਹ ਆਪਣੀਆਂ ਸ਼ਰਤਾਂ ਦੇ ਨਾਲ ਇਹਨੇ ਕਿਹਾ ਕਿ ਮੇਰਾ ਹੈੱਡ ਆਫਿਸ ਚੰਡੀਗੜ੍ਹ ਰੈਜੀਡੈਂਸ ਖਰੜ ਫਾਰਮ ਹਾਊਸ ਵਿੱਚ ਹੋਏਗਾ, ਮੈਂ ਹਫ਼ਤੇ ਵਿੱਚ 2 ਦਿਨ ਯੂਨੀਵਰਸਿਟੀ 'ਚ ਆਵਾਂਗਾ। ਉਸ ਸਮੇਂ ਦੇ ਦੌਰਾਨ ਇਸ ਨੇ ਫਿਰੋਜ਼ ਸ਼ਾਹ ਦੇ ਵਿੱਚ ਐਂਗਲੋ ਸਿੱਖ ਮੈਮੋਰੀਅਲ ਜਿਹੜਾ ਹੈ ਉੱਥੇ ਇਹਨੇ ਸਥਾਪਿਤ ਕੀਤਾ। ਇਸੇ ਤਰ੍ਹਾਂ ਹੀ ਪੰਜਾਬੀ ਸਾਹਿਤ ਅਕੈਡਮੀ ਦਾ ਇਹ ਕਈ ਵਾਰ ਸਰਬਸੰਮਤੀ ਨਾਲ ਪ੍ਰਧਾਨ ਰਿਹਾ। ਇਹ ਥਾਂ ਥਾਂ 'ਤੇ ਲੋਕਾਂ ਨੂੰ ਗ੍ਰਾਂਟਸ ਵਗੈਰਾ ਮੁਹੱਈਆ ਕਰਦਾ ਸੀ। ਪੰਜਾਬ ਵਿੱਚ ਜਿਹੜੇ ਉਸ ਵਕਤ ਬਿਊਰੋਕਰੇਟ ਸਨ ਦੋ ਜਿਹੜੇ ਪੰਜਾਬ ਵਿੱਚ ਸਭ ਤੋਂ ਤਕੜੇ, ਇੱਕ ਦਾ ਨਾਂ ਸੀ ਡਾਕਟਰ ਐਮ ਐਸ ਰੰਧਾਵਾ, ਉਸ ਵਕਤ ਡਾਕਟਰ ਨਹੀਂ ਸੀ ਐਮ ਐਸ ਰੰਧਾਵਾ ਜਿਹੜਾ ਬਾਅਦ ਵਿੱਚ ਇਲੈਕਸ਼ਨ ਕਮਿਸ਼ਨ ਦਾ। ਦੂਜਾ ਨਾਂ ਸੀ ਉਹਦਾ ਨਾਂ ਸੀ ਮਨਮੋਹਨ ਸਿੰਘ IAS, ਅੰਗਰੇਜ਼ੀ ਦੀ ਉਹਨੇ MA ਕੀਤੀ ਸੀ, ਦੋਨੋਂ ਕਾਬਲ। ਉਹ ਦੋਨਾਂ ਨੂੰ ਆਪਣਾ ਬੜੇ ਪਿਆਰ ਅਤੇ ਲਾੜ ਨਾਲ ਬੱਚੇ ਕਿ ਬਈ ਮੈਨੂੰ ਪੰਜਾਬ ਦਾ ਮਾਣ ਹੈ ਕਿ ਬਈ ਜਿਹੜੀਆਂ ਵੀ ਕਮੇਟੀਆਂ ਪੰਜਾਬ ਵਿੱਚ ਫਾਰਮ ਹੁੰਦੀਆਂ ਸਨ ਗੌਰਮੈਂਟ ਵੱਲੋਂ ਉਹਨੂੰ, ਇਹਦੀ ਮਤਲਬ ਇਹ ਸੀ ਕਿ ਪੰਜਾਬੀ ਨੂੰ ਉਹ ਥਾਂ ਦਿੱਤਾ ਜਾਏ ਜੋ ਪ੍ਰਾਪਤ ਨੇ। 1978 ਦੇ ਵਿੱਚ ਡਾਕਟਰ MS ਰੰਧਾਵੇ ਦੀ ਹੀ ਕਿਰਪਾ ਦੇ ਨਾਲ ਚੰਡੀਗੜ੍ਹ ਦੇ ਵਿੱਚੋਂ ਟ੍ਰਿਬਿਊਨ ਗਰੁੱਪ ਨੇ ਪੰਜਾਬੀ ਟ੍ਰਿਬਿਊਨ ਦਾ ਜਨਮ ਉੱਥੋਂ ਹੀ ਹੋਇਆ, ਕਿਉਂਕਿ ਇਹ ਜਿਹੜਾ ਸੀ ਉਹ ਟ੍ਰਿਬਿਊਨ ਟਰੱਸਟ ਉਹਦਾ ਇਹ ਚੇਅਰਮੈਨ ਸੀ। ਇਹਨੇ ਬੜਾ ਯੋਗਦਾਨ ਇਹਦੇ ਵਿੱਚ ਪਾਇਆ। ਇਸ ਤੋਂ ਇਲਾਵਾ ਮੈਂ ਇਹਦੇ ਕਈ ਵਾਰ ਇਹਦੇ ਘਰ ਜਾਣ ਦਾ ਮੈਨੂੰ ਫਾਰਮ ਹਾਊਸ ਵਿੱਚ ਮੈਂ ਬੜਾ ਹੈਰਾਨ ਹੁੰਦਾ ਸਾਂ। ਇਹਦੇ ਜਿਹੜੇ ਖੇਤ ਸਨ, ਬਾਗ ਸਨ, ਬਾਗ ਦੇ ਵਿੱਚ ਸੰਤਰੇ, ਮਾਲਟੇ, ਅਮਰੂਦ, ਉੱਥੇ ਟੱਲੀਆਂ ਲੱਗੀਆਂ ਹੋਈਆਂ। ਮੈਂ ਕਿਹਾ ਬਈ ਇੱਥੇ ਬੜਾ ਟੱਲੀਆਂ ਇਹ ਬਾਹਮਣਾ ਪੰਡਤਾਂ ਦਾ ਇਹਨੇ ਰੱਖਿਆ। ਮੈਂ ਉੱਥੇ ਇੱਕ ਨੂੰ ਪੁੱਛਿਆ ਮੈਂ ਕਿ ਟੱਲ ਕਿਸ ਲਈ, ਕਹਿੰਦਾ ਇਸ ਲਈ ਕਿ ਹਵਾ ਦੇ ਨਾਲ ਟੱਲ ਆਪੇ ਹੀ ਵੱਜਦੇ ਨੇ, ਜਿਹੜੇ ਅਮਰੂਦ ਕਿ ਖਾਂਦੇ ਨੇ ਬਰਡਸ ਵਗੈਰਾ ਜਿਹੜੇ ਨੇ ਤੋਤੇ ਵਗੈਰਾ
ਉਹਦਾ ਬਚਾਅ ਹੋ ਸਕੇ ਇਹ ਇਸ ਢੰਗ ਦੇ ਨਾਲ ਇਹਨੇ ਇਸੇ ਤਰ੍ਹਾਂ ਕਾਂਗੜਾ ਪੇਂਟਿੰਗ ਬਸੋਲੀ ਪੇਂਟਿੰਗ ਮਿਨੀਏਚਰ ਦੇ ਵਿੱਚ ਉਹਨਾਂ ਨੂੰ ਪ੍ਰਜ਼ਰਵ ਕਰਨ ਦੇ ਵਿੱਚ ਇਹਦਾ ਬੜਾ ਵੱਡਾ ਰੋਲ ਹੈ। ਬਹੁਤ ਪੱਕੀ ਸ਼ਖਸੀਅਤ ਹੈ ਔਰ ਮੈਂ ਤਾਂ ਇਹਦੇ ਨਾਲ ਕਿੰਨੀਆਂ ਮੀਟਿੰਗ ਜਦੋਂ ਵੀ ਹੋਣੀਆਂ ਔਰ ਇਹਦਾ ਮੀਨੋ ਸੀ ਜਦੋਂ ਅਸੀਂ ਮੀਟਿੰਗਸ ਹੁੰਦੀਆਂ ਦੋ ਹੀ ਚੀਜ਼ਾਂ ਇਹਦੀਆਂ ਮੀਟਿੰਗ ਸੀ ਲੱਡੂ ਕਹਿੰਦੇ ਪੰਜਾਬੀਆਂ ਦਾ ਲੱਡੂ ਪਹਿਲੇ ਨੰਬਰ 'ਤੇ ਮਿਠਾਈ ਹੈ ਦੂਜੇ ਨੰਬਰ 'ਤੇ ਸਮੋਸੇ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਿਸ ਤਰ੍ਹਾਂ ਮੈਂ ਦਿੱਲੀ 'ਚ ਦੱਸਿਆ ਜਦੋਂ ਚੰਡੀਗੜ੍ਹ ਦਾ ਚੀਫ ਕਮਿਸ਼ਨਰ ਬਣਿਆ ਸੀ ਇਹਨੇ ਘਰੋਂ ਬੁਲਾ ਬੁਲਾ ਕੇ ਲੋਕਾਂ ਨੂੰ ਪਲਾਟ ਦਿੱਤੇ ਉਹ ਕਹਿੰਦੇ ਬੜਾ ਸਸਤਾ ਮੈਂ ਤੁਹਾਨੂੰ ਇਹ ਕੋਟੇ 'ਚ ਦੇ ਰਿਹਾ ਆਪੇ ਬਣ ਜਾਏਗਾ ਜਿਹਨਾਂ 'ਚੋਂ ਡਾਕਟਰ ਮੋਹਨ ਸਿੰਘ ਦੀਵਾਨਾ ਡਾਕਟਰ ਹਰਚਰਨ ਸਿੰਘ ਭਗਵੰਤ ਸਿੰਘ ਨਵਤੇਜ ਸਿੰਘ ਪ੍ਰੀਤ ਲੜੀ ਇਹਨੇ ਪਲਾਟ ਦਿੱਤੇ ਆਰਟਿਸਟਾਂ 'ਚੋਂ ਸਰਦਾਰ ਕਿਰਪਾਲ ਸਿੰਘ ਆਰਟਿਸਟ ਔਰ ਇਸੇ ਤਰ੍ਹਾਂ ਇਹ ਜਿਹੜਾ ਸ਼ਿਵ ਸਿੰਘ ਜੋਧ ਸਿੰਘ ਆਰ ਕੇ ਜੈਨ ਇਹਨਾਂ ਨੇ ਬੇਤਹਾਦ ਖੁੱਲ੍ਹ ਦਿਲੀ ਨਾਲ ਇਹ ਪਲਾਟ ਕੀਤੇ। ਬਹੁਤ ਖੂਬ। ਅਖੀਰ ਵਿੱਚ ਜੋ ਇਹਨਾਂ ਦੀ ਸ਼ਖਸੀਅਤ ਤੁਸੀਂ ਨਜ਼ਦੀਕੀ ਨਾਲ ਦੇਖਿਆ ਗਿਆ ਜੇ ਅੱਜ ਕੁਛ ਇਹਨਾਂ ਦੀ ਸ਼ਖਸੀਅਤ 'ਚੋਂ ਕੁਝ ਗ੍ਰਹਿਣ ਕਰਨਾ ਹੋਏ ਅੱਜ ਇਸ ਦੀ ਲੋੜ ਹੈ ਤੁਸੀਂ ਉਹ ਕੀ ਦੱਸਣਾ ਚਾਹੋਗੇ? ਮੈਂ ਉਹਨਾਂ ਤੋਂ ਜਾਣਦਾ ਹਾਂ ਕਿ ਉਹ ਸਮੇਂ ਦਾ ਪਾਬੰਦ ਸੀ ਉਹ ਵੇਸਟ ਨਹੀਂ ਸੀ ਉਹ ਕੋਈ ਫਿਲਮਾਂ ਸ਼ਿਲਮਾਂ ਕੋਈ ਇਹੋ ਜਿਹੀ ਗੱਲ ਕੋਈ ਲੱਚਰਬਾਜ਼ੀ ਤੋਂ ਮੁਕਤ ਸੀ ਉਹ ਕਹਿੰਦਾ ਸੀ ਕਿ ਬੰਦੇ ਨੂੰ ਆਪਣੇ ਕੰਮ ਦੇ ਵਿਸ਼ਵਾਸ ਕਰਨਾ ਚਾਹੀਦਾ ਔਰ ਇਹੀ ਕਾਰਨ ਹੈ ਕਿ ਪੰਜਾਬ ਦਾ ਇੱਕ ਜਿਹੜਾ ਇਹੋ ਜਿਹਾ ਸਬੂਤ ਹੋਇਆ ਜਿਹਨੂੰ ਪੰਜਾਬ ਦੇ ਵਿੱਚ ਇਹ ਮਹੀਨਾ ਡਾਕਟਰ ਐੱਮ ਐੱਸ ਰੰਧਾਵਾ ਫੈਸਟੀਵਲ ਪੰਜਾਬ ਆਰਟ ਕੌਂਸਲ ਅੰਡਰ ਦਾ ਲੀਡਰਸ਼ਿਪ ਆਫ ਹਰਜਿੰਦਰ ਕੌਰ ਉਹ ਪੰਜਾਬ ਦੇ ਵਿੱਚ ਨਮਾਇਸ਼ਾਂ ਲੱਗ ਰਹੀਆਂ ਨੇ ਵਰਕਸ਼ਾਪ ਲੱਗ ਰਹੇ ਨੇ ਹੋਰ ਸਮਾਗਮ ਅਤੇ ਸੰਮੇਲਨ ਜਿਹੜੇ ਨੇ ਉਹ ਸਿਰਫ ਇਹਦੀ ਯਾਦ ਲਈ ਹੋ ਰਹੇ ਨੇ ਸੈਮੀਨਾਰਸ ਹੋ ਰਹੇ ਨੇ ਕਿ ਇਹ ਇੱਕ ਉਹ ਸ਼ਖਸ ਸੀ ਕਿ ਜਿਹਦੀ ਮਹਿਕ ਸੱਤ ਸਮੁੰਦਰੋਂ ਪਾਰ ਦੁਨੀਆ ਭਰ 'ਚ ਮਾਣੀ ਜਾ ਸਕਦੀ ਸੀ ਇਹ ਇੱਕ ਛੋਟਾ ਨਾਂ ਸੀ ਇੱਕ ਵੱਡੀ ਸ਼ਖਸੀਅਤ ਸੀ ਅਤੇ ਸਦਾ ਸਦਾ ਇਹਦਾ ਨਾਂ ਜਿਹੜਾ ਹੈ ਇਹ ਜਗਮਗ ਰਹੇਗਾ। ਬਹੁਤ ਖੂਬ ਜੀ, ਤੁਹਾਡਾ ਬਹੁਤ ਧੰਨਵਾਦ ਜੀ। ਇੱਕ ਐਸੀ ਸ਼ਖਸੀਅਤ ਬਾਰੇ ਅੱਜ ਸਾਨੂੰ ਤੁਸੀਂ ਜੋ ਜਾਣਕਾਰੀ ਦਿੱਤੀ, ਆਸ ਕਰਦੇ ਹਾਂ ਕਿ ਕਿਉਂਕਿ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਯਾਦ ਕਰਨ ਦਾ ਮਕਸਦ ਇਹੀ ਹੈ ਕਿ ਜੋ ਉਹਨਾਂ ਦੀ ਡੈਡੀਕੇਸ਼ਨ ਸੀ, ਜੋ ਉਹਨਾਂ ਦਾ ਲਗਾਵ ਸੀ, ਜਿਸ ਪ੍ਰਤੀ ਦੁਨੀਆ ਵੀ ਅੱਜ ਯਾਦ ਕਰਦੀ ਹੈ, ਅਸੀਂ ਉਸ ਚੀਜ਼ ਨੂੰ, ਲੈਗੇਸੀ ਨੂੰ ਅੱਗੇ ਕੰਟੀਨਿਊ ਕਰਕੇ ਆਪਣੀ ਆਉਣ ਵਾਲੀ ਪਨੀਰੀ ਨੂੰ ਵੀ ਦੱਸ ਸਕੀਏ। ਧੰਨਵਾਦ ਤੁਹਾਡਾ। ਥੈਂਕ ਯੂ ਫੋਰ। ਬਹੁਤ ਬਹੁਤ ਧੰਨਵਾਦ ਜੀ।